और रोका रोक इत्थे आ जिहड़े कहिंदे आ नुकसान घट होया वध होया गल नुकसान दी नहीं हुंदी। हुण मैं तुहानूं गल दस्सदा फड़ी कैमरा मूहरे ना लाई इहदे इधर कर ला विच मारू। असी कम से कम अद्धा घंटा उहदा पिछा कीता क्योंकि मूहरे गड्डियां लगियां होईयां सी साडी गड्डी अगे लंघ नहीं सकदी सी वनवे सीगा। इन्हां नूं इक्को गल कहणी आ वी जे कोई चित दे विच वहम है जिहने आपदी कुड़ी देणी आ जिहने मैनूं रुपईआ पाउणा मूंह ते आ के मेरे नाल गल करो इहदी थां दे उत्ते आ मैक दी थां ते तेरी फैन। अज यार कोई व्लॉग नहीं होने वाला, अज मैं बहुत सीरीयस टॉपिक ते गल करनी आ। जे तुसीं मतलब कोई फन शन सोच के आए हो तां हुणे वीडियो नूं बंद कर दो। अज यार मतलब जो कुछ हो रहा पंजाब च मतलब अज की डेट में बहुत होरी टाइप दीज़ा ने है ना, मतलब कोई भी किसी मार के चले जाता भरे बाजार से कुट जाता किसी की गड्डी भन्नी जाती है ये वो आप चीज़ा अक्सर देखते हैं पर जो चीज़ा अपने से होंदिया ने ना उदो पता लगता असल में थोड़ा डर भी लगता थोड़ा हासा भी आता लोगों की सोच से है ना भी की सोची जाता है भी इदा बंदा दब जूगा है ना। थोनू पता जी वीडियो आप बनाने नॉर्मल ब्लॉग्स होंगे ने कई आप स्कैच वीडियो बना लें कई मतलब शॉर्ट फिल्म्स बना लें पर जिहड़ियां वीडियो रफ्तार बनाउंदा वो एक बिल्कुल अलग जैनर आ भी सरकार दे विरुद्ध बोलता कोई मतलब गलत चीज़ हुंदी आ उहदे विरुद्ध बोलता। तो डेली जे थोनू मैं इहदा आला फोन दिखा देवां इहदा फोन ओह वा जिहदे विच मतलब नंबर सारे इहने दित्ते होए आ ते इन्ने मैसेज इन्नियां कॉलां वधिया बंदियां दे भी आउंदियां ने पर धमकी वालियां ज़्यादा आउंदियां ने अहीं इहदे नाल रहिंदे आ 24 घंटे मतलब इहनूं कम से कम 6-7 महीने हो गए अपने कोल ही आ। आपां कहिंदे हुंदे आ कि यार तैनूं इन्नियां धमकियां आउंदियां वी तूं नंबर ना दे जां हना वी तूं तैनूं डर नहीं लगदा उह सब चीज़ां हर च गल्लां हुंदियां रहिंदियां ने पर मेरी अखां सामने दो तीन आरियां ते अटैक हो गया। चलो डायरैक्ट तां इहदे नहीं करदे किसे ना किसे वे नाल कर दिंदे। हुण तुहानूं कल रात की गल दस्सदा मैं नाल सीगा मतलब अखी देखी गल जो मेरे नाल होया। असीं रात कितों आ रहे सीगे पहलां साडे पिछे ट्रैक्टर लग्या रहा बहुत टाइम तों लग्या रहा उदों आई बाजार च गए वो मतलब पिछे सीगा अहीं उहनूं जगह भी दिंदे सी भी चल लंघ जा जांदा नहीं सी अगे किन्ना टाइम लग्या रहा फिर अहीं की कीता सीगा चलो थोड़ा टाइम खड़ जांदे आ अहीं मतलब साइड ते खड़ाती गड्डी आपदी ते 2 मिंट बाहर चले गए। थोनू पता यार सेंस हो जाती है बंदा किन्ने टाइम का पिछे आता पाया उस चीज़ करके आप चलो साइड ते गड्डी खड़ा ली थोड़े टाइम लई भी चलो अगे लंघ जूगा फिर आप चले जाएंगे तो जो असीं साइड ते खड़े साडी गड्डी पिछे खड़ी सी उहदे पिछे ही सीगा ते उहने की कीता इकदम लिया के ट्रैक्टर ताड़ देने गड्डी दे विच मारिया। चलो अपनी गड्डी साइड ते खड़ी सी एक पास्यों जमा उहने छिलता थोनू दिखाउने वी आ जाके तो समझ ही नहीं आई सानू भी की सिस्टम आ जगह बहुत पई सी साइड तो भी तो मतलब बाजार सीगा चलो हुण सारे लोग खड़े सी उत्थे तां जिन्ने उहने इदां कीता इह भज के गया बाहर है ना जिवें खड़ा सी इह भज के गया कहिंदा ओए ये वो तू इदां क्यों कीता जां है ना तुहानू पता बंदा गुस्सा करदा ही आ वी इदां गड्डी कोई भन्न गया यार कौन जर लूगा कोई भी नहीं जरदा तां उही सी इहदे नाल तुहानू पता तत्ता खून इह कहिंदा वी तू किवें गड्डी मारी ये वो है ना ते उह कहिंदा तुहानू चलाउणी नहीं आउंदी तां साइड ते गड्डी खड़ी होई आ साडी। हुण बंदा की कहे उहो जिहे बंदे नूं हुण सानूं पता लग गया ई वी इह सोच समझ के आया होया वी इह की गल बणी तुहानूं गड्डी नहीं चलाउणी आउंदी गड्डी साडी साइड ते खड़ी आ सारे बाजार दे विच कहिंदे सारे गवाह वा उत्थे ऐ नहीं सी आपदे पल्लों बणाई जांदे आ को सारे खड़े आ ते बाईआं ने वी सानूं सारे ने कहा कि बाई इहने जाण के तां तुसीं गड्डी मोड़ के पिछे लाओ ते इह मैनूं कहिंदा वी चल तूं गड्डी मोड़ के लै के आ। हुण इन्ना बाजार सी सब्जी मंडी सी सारे खड़े आ मैं मसां गड्डी मोड़ी ठीक है फिर गए उन्हें वह भज गया भजा लिया ट्रैक्टर आपका अही जिन्होंने पिछले गड्डी लाई थोड़ा क्लिप दिखाता पहला क्लिप देखो अं पिछे वो गड्डी भी लाई थी बहुत टाइम लगी ठीक है भेजी माड़ा ये जान के उन्होंने निकल नहीं दिता उन्होंने निकल नहीं दिता पता जो निकल गया तो उन्हें भी निकल जाना पिछों इधर कर ला बिच मारू उद गो ट्रैक्टर इथे रख इथे इथे ला साइड ते तेने भजा लेना वा होर कोई ना पर मूहरे थोड़ी लाउणा फेर भन्न जू असी कम से कम अद्धा घंटा उहदा पिछा कीता क्योंकि मूहरे गड्डियां लगियां होईयां सी साडी गड्डी अगे लंघ नहीं सकदी सी वनवे सीगा उदू बाद भी असी आपदे मतलब शहर तों कम से कम 15-20 किलोमीटर उहदा ही पिछा कीता बाद च यार सुनसान जिहा राह आ गया सीगा पिंड दा उत्थे कोई मतलब आउंदा जांदा भी नहीं सीगा ते उत्थे मतलब बहुत अगे रोड सीगे उधरों पता नहीं किधर नूं गया उदों बाद सानूं दिखिया नहीं तां आ सीन वी होया सी कम से कम उहदा 15-20 किलोमीटर बहुता पिछा कीता होणा उदों बाद ही मोड़ी आए असीं हुण करिए भी कि ना उहने कोई साडी गल मन्नी ना वास्ता उदां राह भी सुनसान आ मतलब दिमाग तों भी कम लैणा चाहीदा हमेशा तत्ते का मतलब
ਇਦਾਂ ਨਹੀਂ ਸੋਚਣਾ ਚਾਹੀਦਾ ਵੀ ਚਲੋ ਦੇਖ ਲਾਂਗੇ ਜੋ ਹੁੰਦਾ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ ਮੈਂ ਤਾਂ ਇੰਨੀ ਗੱਲ ਹੀ ਕਹਿਣੀ ਆ ਗੱਲ ਪਤਾ ਕੀ ਆ ਇਹਨਾਂ ਦਾ ਆਏ ਮਹੀਨੇ ਇਹ ਕੰਮ ਇਹ ਆਉਂਦੇ ਆ ਇਹ ਐਂ ਕਿਤੇ ਤਾਂ ਕਰਦੇ ਆ ਇਹਨਾਂ ਨੂੰ ਆਏ ਆ ਵੀ ਚੱਲ ਜਵਾਕ ਆਏਗਾ ਇਹਨਾਂ ਨੂੰ ਵੀ ਇਹਨੂੰ ਡਰਾ ਲਈਏ ਜਾਂ ਧਮਕਾ ਲਈਏ ਕਦੇ ਗੱਡੀ ਦਾ ਤੈਨੂੰ ਪਤਾ ਪਹਿਲਾਂ ਮੈਂ ਬੰਪਰ ਬੰਪਰ ਤੇ ਪਿੱਛੇ ਡਿੱਗੀ ਵਾਲਾ ਸ਼ਰਾਰਤੀ ਆਂਸਰ ਦੋ ਤਿੰਨ ਕ ਜਿਹੜੇ ਪਿੱਛੇ ਪਏ ਹੋਏ ਆ ਜਾਣ ਜਾਣ ਕੇ ਜਿਹੜੇ ਖੱਜਲ ਕਰਦੇ ਆ ਗੱਲ ਕੀ ਆ ਹੁਣ ਕਈ ਲੋਕ ਕਹਿੰਦੇ ਆ ਵੀ ਬਾਈ ਇੰਨਾ ਤਾਂ ਨੁਕਸਾਨ ਹੋਇਆ ਵੀ ਹੈ ਨੀ ਵੀ ਜਿੰਨੀ ਤੂੰ ਵੀਡੀਓ ਪਾ ਦਿੰਦਾ ਗੱਲ ਕੀ ਆ ਯਾਰ ਆ ਬਹੁਤ ਕਮੈਂਟ ਕਰਦਾ ਗਲਤ ਗੱਲ ਆ ਯਾਰ ਗੱਲ ਨੁਕਸਾਨ ਦੀ ਨੀ ਹੁੰਦੀ ਗੱਲ ਹੁੰਦੀ ਆ ਖੱਜਲ ਖੁਆਰੀ ਦੀ ਹੁਣ ਮੈਂ ਜਾਣਾ ਆਉਣਾ ਮੋਹਾਲੀ ਮੋਰਚੇ ਤੇ ਜਾਣਾ ਇੱਧਰ ਕਈ ਵਾਰ ਜੀਰੇ ਜਾਣਾ ਗਾ ਆਹ ਜੋ ਹੋਰ ਬਹੁਤ ਕੰਮ ਹੁੰਦੇ ਆ ਬੰਦੇ ਨੂੰ ਯਾਰ ਹਾਂ ਬਥੇਰੇ ਕੰਮ ਹੁੰਦੇ ਆ ਹੁਣ ਹਫਤਾ ਫੇਰ ਗੱਡੀ ਖੜੂਗੀ ਸਹੀ ਗੱਲ ਆ ਮਾੜੇ ਜੇ ਕੰਮ ਦੇ ਲਈ ਇਹਦੇ ਮੇਰਾ ਹੁਣ 10,000 ਲੱਗ ਜਾਣਾ ਇੰਨੇ ਕੰਮ ਬਾਤੀ ਲੱਗ ਜਾਣਾ ਬ੍ਰੋ ਤੇ ਹਫਤਾ ਫੇਰ ਗੱਡੀ ਖੜਨੀ ਆ ਇਹ ਹਫਤਾ ਫੇਰ ਮੈਂ ਹੁਣ ਬਹਿ ਗਿਆ ਕਰੇ ਹਫਤੇ ਬਾਅਦ ਹੁਣ 10 ਦਿਨ ਮੈਂ ਫੇਰ ਜਾਊਂਗਾ ਕਿਤੇ ਮੋਰਚੇ ਤੇ ਜਾਂ ਫਿਰ ਮਹੀਨੇ ਬਾਅਦ ਫੇਰ ਸਾਲੇ ਹੋ ਜਾ ਕੋਈ ਸਿਆਪਾ ਖੜਾ ਕਰ ਦਿੰਦੇ ਹੁਣ ਨਿੱਕੀਆਂ ਨਿੱਕੀਆਂ ਚੀਜ਼ਾਂ ਯਾਰ ਕਰ ਜਾਂਦੇ ਆ ਉਹ ਜਿਵੇਂ ਇਹਦੀ ਗੱਡੀ ਦਾ ਸ਼ੀਸ਼ਾ ਭੰਨ ਗਏ ਤੁਹਾਨੂੰ ਪਤਾ ਨੰਬਰ ਵੇਂਦਾ ਮਤਲਬ ਛੇਤੀ ਪਛਾਣਿਆ ਜਾਂਦਾ ਗੱਡੀ ਦਾ CG ਕਰਕੇ ਤੇ ਉਹ ਚੀਜ਼ ਦੀ ਆਪਾਂ ਵੀਡੀਓ ਵਗੈਰਾ ਨਹੀਂ ਪਾਈ ਵੀ ਚਲੋ ਕਾਹ ਤੋਂ ਰੌਲਾ ਪਾਉਣਾ ਨਿੱਕੀ ਜਿਹੀ ਗੱਲ ਤੇ ਪਰ ਜਦੋਂ ਵਾਰੀ ਵਾਰੀ ਚੀਜ਼ਾਂ ਹੁੰਦੀਆਂ ਨੇ ਉਦੋਂ ਡਰ ਲੱਗਦਾ ਕਿਉਂਕਿ ਗੱਲ ਸਿਰਫ ਗੱਡੀ ਦੀ ਨਹੀਂ ਹੈਗੀ ਉਹ ਜੇ ਅਸੀਂ ਵਿੱਚ ਬੈਠੇ ਹੁੰਦੇ ਫਿਰ ਵੀ ਉਹ ਟਿਕਾ ਕੇ ਮਾਰ ਹੀ ਸਕਦਾ ਸੀ ਕਿਉਂ ਉਹੀ ਤਾਂ ਗੱਲ ਆ ਮਤਲਬ ਜਾਣ ਨੂੰ ਵੀ ਖਤਰਾ ਹੁੰਦਾ ਯਾਰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਕਿਉਂਕਿ ਸਾਡੇ ਵੀ ਚਲੋ ਪਿੱਛੇ ਘਰਦੇ ਨੇ ਇਹੋ ਜਿਹੀ ਗੱਲ ਇਹੀ ਗੱਲ ਕਹਿਣੀ ਆ ਵੀ ਖੱਜਲ ਨਾ ਕਰੋ ਜੇ ਊਂ ਕੋਈ ਗਿਲਾ ਸ਼ਗਵਾ ਹੈਗਾ ਜਾਂ ਊਂ ਦੁੱਖ ਤਕਲੀਫ ਆ ਵੀ ਨੰਬਰ ਦਿੱਤਾ ਹੋਇਆ ਮੈਨੂੰ ਫੋਨ ਕਰ ਲਓ ਤੁਸੀਂ ਖੱਜਲ ਖੁਆਰੀ ਕਿੰਨੀ ਜ਼ਿਆਦਾ ਹੁੰਦੀ ਜਿਹੜੀ ਇਹਨੇ ਗੱਲ ਕੀਤੀ ਹੁਣ ਗੱਡੀ ਖੜੂਗੀ 10-15 ਦਿਨ ਓਨਾ ਟਾਈਮ ਬੰਦਾ ਕੀ ਕਰੇ ਹਨਾ ਸੌ ਚੀਜ਼ਾਂ ਹੁੰਦੀਆਂ ਨੇ ਆਉਣਾ ਜਾਣਾ ਹੁੰਦਾ ਘਰ ਦੇ ਹੀ ਮੁੰਡੇ ਆ ਫਿਰ ਵੀ ਸਾਡੇ ਵੀ ਪਰਿਵਾਰ ਹੈਗੇ ਨੇ ਕਿਉਂ ਵੀ ਬਾਕੀ ਦਬਣ ਦਬਾਉਣ ਵਾਲ ਦਾ ਕੋਈ ਚੱਕਰ ਹੀ ਨੀ ਜਿਹੜੇ ਰਾਹ ਤੇ ਤੁਰੇ ਹੋਏ ਆ ਸਿਰ ਤੇ ਕਫਨ ਬੰਨ ਕੇ ਤੁਰੇ ਆ ਹੁਣ ਤੁਰਤਾ ਪਏ ਪਿੱਛੇ ਮੁੜਨ ਵਾਲਾ ਦਾ ਕੋਈ ਚਾਂਸ ਹੀ ਹੈ ਨੀ ਬਾਕੀ ਕੋਈ ਚੱਕਰ ਨੀ ਪਰਮਾਤਮਾ ਮਿਹਰ ਰੱਖੇ ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਇਹਦੀ ਮਤਲਬ ਨਾ ਕਈ ਮੈਂ ਬੰਦੇ ਦੇਖੇ ਆ ਵੀ ਵਲੌਗਾਂ ਵਿੱਚ ਜਾਂ ਵੀਡੀਓ ਵਿੱਚ ਹੋਰ ਤਰ੍ਹਾਂ ਹੁੰਦੇ ਆ ਨਾ ਪਰ ਅਸਲ ਲਾਈਫ ਵਿੱਚ ਜਮਾਂ ਅਲੱਗ ਹੁੰਦੇ ਆ ਪਰ ਇਹ ਬੰਦਾ ਨਾ ਪਤਾ ਨਹੀਂ ਮੈਂ ਇਹਦੀ ਸਿਫਤ ਕਰਾਂ ਹੁਣ ਇਹਨੂੰ ਮੈਂ ਕੀ ਕਹਾਂ ਹਨਾ ਵੀ ਜਦੋਂ ਬੈਠਾ ਵੀ ਹੁੰਦਾ ਨੋਰਮਲ ਹਨਾ ਕੋਈ ਵੀਡੀਓ ਦੇਖਦਾ ਫੇਸਬੁੱਕ ਵਗੈਰਾ 'ਤੇ ਤਾਂ ਮੈਨੂੰ ਮਤਲਬ ਸਡਨਲੀ ਕਹਿਣ ਲੱਗ ਜਾਂਦਾ ਕਿ ਤੇਰਾ ਖੂਨ ਨਹੀਂ ਖੋਲਦਾ ਆਹ ਚੀਜ਼ ਦੇਖ ਕੇ ਯਾਰ ਤੁਹਾਡੀਆਂ ਜ਼ਮੀਰਾਂ ਕਾਹਤੋਂ ਮਰੀ ਹੋਈਆਂ ਤੂੰ ਵੀ ਇਸ ਚੀਜ਼ 'ਤੇ ਬੋਲ ਮਤਲਬ ਪਤਾ ਕੀ ਚੱਕਰ ਆ ਮੈਂ ਕਿਤੇ ਨਾ ਕਿਤੇ ਫਿਰ ਵੀ ਡਰ ਜਾਂਦਾ ਵੀ ਚਲੋ ਪੰਜਾਬ 'ਚ ਬੈਠੇ ਹਾਂ ਕੋਈ ਸਰਕਾਰੀ ਸਰਕੂਰੀ ਪਰਚਾ ਪੈ ਗਿਆ ਜਾਂ ਕੋਈ ਗਲਤੀ ਨਾਲ ਕੋਈ ਪਰਚਾ ਪੈ ਗਿਆ ਤਾਂ ਮਤਲਬ ਤੁਹਾਨੂੰ ਪਤਾ ਲਾਈਫ ਖਰਾਬ ਆ ਪਰ ਇਹ ਯਾਰ ਭੋਰਾ ਨਹੀਂ ਡਰਦਾ ਮੈਂ ਸੱਚੀ ਕਹਿੰਦਾ ਵਾ ਮੈਂ ਇਹ 'ਤੇ ਗੁੱਸਾ ਵੀ ਕਰਦਾ ਹੁੰਦਾ ਇਹ ਚੀਜ਼ਾਂ ਨੂੰ ਲੈ ਕੇ ਵੀ ਭੋਰਾ ਤੂੰ ਡਰ ਇਸ ਚੀਜ਼ ਨੂੰ ਲੈ ਕੇ ਪਰ ਭੋਰਾ ਯਾਰ ਮਜਾਲ ਆ ਵੀ ਇਹ ਬੰਦਾ ਥੋੜ੍ਹਾ ਜਿਹਾ ਵੀ ਕਹਿ ਦੇਵੇ ਉਹ ਕੋਈ ਚੱਕਰ ਨਹੀਂ ਕਹਿੰਦਾ ਪਰਚੇ ਮਰਦਾਂ ਦੇ ਹੀ ਪੈਂਦੇ ਆ ਪਰ ਇਹੋ ਜਿਹੀ ਵੀ ਗੱਲ ਨਹੀਂ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਜੈਨੂਅਨਲੀ ਜਿਹੜੀ ਗੱਲ ਆ ਕਿ ਜਿਹੜੇ ਬਾਹਰ ਬੰਦੇ ਬੈਠੇ ਆ ਉਹ ਸਾਰੇ ਬੋਲਦੇ ਆ ਵਧੀਆ ਗੱਲ ਆ ਜਿਹੜੇ ਬਾਹਰ ਬੈਠੇ ਉਹ ਬੋਲਦੇ ਆ ਇਹ ਚੀਜ਼ਾਂ ਦੇ ਮੁੱਦਿਆਂ 'ਤੇ ਬੋਲਦੇ ਆ ਆਪਣੇ ਕਈ ਪੰਜਾਬੀ ਬੰਦੇ ਵੀ ਆ ਕਈ ਵਲੌਗਰ ਰੋਸਟਰ ਸਾਰੇ ਬੋਲਦੇ ਆ ਉਹ ਵਧੀਆ ਚੀਜ਼ ਆ ਜਿਹੜੇ ਬਾਹਰ ਬੈਠੇ ਆ ਕਿਉਂਕਿ ਚਲੋ ਤੁਹਾਨੂੰ ਪਤਾ ਖਤਰਾ ਨਹੀਂ ਹੁੰਦਾ ਹੁਣ ਸਾਡੇ ਵਰਗਿਆਂ ਨੇ ਕਿਸੇ ਨੇ ਬੋਲਤਾ ਮਾੜਾ ਮੋਟਾ ਪਰਚਾ ਪੈ ਗਿਆ ਤਾਂ ਇੱਥੇ ਬੈਠੇ ਨਾ ਇਹ ਗੱਲ ਮੰਨਦਾ ਤੂੰ ਕਿਉਂ ਨਹੀਂ ਇਹ ਗੱਲ ਤੂੰ ਕਿਉਂ ਨਹੀਂ ਮੰਨਦਾ ਇਹ ਆਏ ਆ ਬਾਈ ਮੈਂ ਤੈਨੂੰ ਗੱਲ ਦੱਸਦਾ ਅੱਜ ਨਹੀਂ ਬੋਲਾਂਗੇ ਤਾਂ ਹੋਰ ਕਦੋਂ ਬੋਲਾਂਗੇ ਆਪਣੇ ਨਾਲ ਕਿੰਨਾ ਕੁਛ ਹੋਇਆ 84 'ਚ ਕੀ ਕੁਛ ਹੋਇਆ ਹੈ ਤੇ ਇਹ ਚੀਜ਼ਾਂ ਨੂੰ ਨਾ ਆਪਾਂ ਕਈ ਸਾਡੇ ਨੌਜਵਾਨ ਤਾਂ ਨਹੀਂ ਬੋਲਦੇ ਕਿਉਂਕਿ ਉਹਨਾਂ ਨੂੰ ਇਤਿਹਾਸ ਨਹੀਂ ਪਤਾ ਉਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਕਿਸ ਤਰ੍ਹਾਂ ਸਾਡੇ 'ਤੇ ਤਸ਼ੱਦਦ ਹੋਇਆ ਜਦੋਂ ਇਹ ਚੀਜ਼ਾਂ ਉਹਨਾਂ ਨੂੰ ਪਤਾ ਲੱਗਣਗੀਆਂ ਖੂਨ ਖੋਲੂ ਲੂੰ ਕੰਡੇ ਉਹਨਾਂ ਦੇ ਖੜੇ ਹੋਣਗੇ ਫਿਰ ਸਾਰੇ ਬੋਲਣਗੇ ਪਤਾ ਕੀ ਚੱਕਰ ਇਹ ਵੀਡੀਓ ਬਣਾਉਂਦਾ ਕੋਈ ਸਾਡਾ ਇਹ ਮਕਸਦ ਨਹੀਂ ਹੈਗਾ ਕਿ ਯਾਰ ਸਾਡੇ ਨਾਲ ਇਹ ਹੋ ਗਿਆ ਉਹ ਹੋ ਗਿਆ ਇਹ ਤਾਂ ਕਹਿ ਰਿਹਾ ਕਿ ਯਾਰ ਜਿਹੜੇ ਬੰਦੇ ਵੀ ਹਨਾ ਇਹ ਚੀਜ਼ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਆਹ ਫੀਲਡ ਵਿੱਚ ਆਉਂਦੇ ਨੇ ਤਾਂ ਆਹ ਸਭ ਚੀਜ਼ਾਂ ਤੁਹਾਡੇ ਸਾਹਮਣੇ ਹੋ ਸਕਦੀਆਂ ਨੇ ਤਾਂ ਉਹਦਾ ਵੀ ਧਿਆਨ ਰੱਖਣਾ ਪੈਂਦਾ ਹੁਣ ਯਾਰ ਅਸੀਂ ਰਫਤਾਰ ਇਹਨੂੰ ਕਹਿੰਦੇ ਤਾਂ ਬਹੁਤ ਕੁਛ ਹਨਾ ਵੀ ਉਹ ਧਿਆਨ ਰੱਖਿਆ ਕਰੇ ਵੋ ਪਰ ਮੈਂ ਸੀਰੀਅਸਲੀ ਕਹਿੰਦਾ ਇਹਨੇ ਮੈਨੂੰ ਇਹੀ ਕਿਹਾ ਹੋਇਆ ਕਿ ਮੇਰੇ ਘਰ ਦੇ ਮੈਨੂੰ ਭੋਰਾ ਨਹੀਂ ਰੋਕਦੇਗੇ ਅਤੇ ਉਹ ਕਹਿੰਦਾ ਵੀ ਕੋਈ ਚੱਕਰ ਨਹੀਂ ਤੇਰੇ ਨਾਲ ਹੀ ਆ ਤਾਂ ਘਰਦਿਆਂ ਦੀ ਵੀ ਸਪੋਰਟ ਹੋਣੀ ਚਾਹੀਦੀ ਆ ਹਨਾ ਹੈ ਤਾਂ ਕੰਮ ਔਖਾ ਹੀ ਆ ਇਹ ਮਤਲਬ ਸਾਡਾ ਕੰਮ ਫਿਰ ਵੀ ਸੌਖਾ ਵਲੋਗਿੰਗ ਕਰ ਲਈ ਚਲੋ
ਸ਼ਾਰਟ ਫਿਲਮ ਬਣਾ ਲਈ ਕੋਈ, ਉਹ ਵੀ ਚਲੋ ਸੌਖਾ, ਹਫ਼ਤਾ ਲੱਗ ਜਾਂਦਾ ਕੋਈ ਨੂੰ, ਉਦੋਂ ਬਾਅਦ ਭੁੱਲ ਜਾਂਦਾ ਬੰਦਾ, ਜਦੋਂ ਕਮੈਂਟ ਕਮੁੰਟ ਵਧੀਆ ਆ ਜਾਂਦੇ ਆ। ਪਰ ਇਹ ਕੰਮ 'ਚ ਯਾਰ ਮੈਂ ਦੇਖਿਆ ਜਦੋਂ ਬੰਦਾ ਪੰਜਾਬ ਦੀ ਗੱਲ ਕਰਨ ਲੱਗਦਾ ਨਾ, ਇੰਨੇ ਲੋਕ ਉਹਦੇ ਐਂਟੀ ਹੋ ਜਾਂਦੇ ਆ, ਇੰਨੇ ਲੋਕ ਐਂਟੀ ਹੋ ਜਾਂਦੇ ਆ। ਮੈਂ ਸਿਰਫ 3-4 ਵੀਡੀਓ ਪਾਈਆਂ ਧਰਨਿਆਂ 'ਤੇ, ਜਿਹੜਾ ਵੀ ਧਰਨਾ ਲੱਗਦਾ ਚਲੋ ਮੈਂ ਉਹਦੇ ਚਲੇ ਜਾਣਾ ਇਹਦੇ ਨਾਲ ਹੀ, ਉਹਦੇ ਥੱਲੇ ਇੰਨੇ ਨੈਗੇਟਿਵ ਕਮੈਂਟ। ਯਾਰ ਤੁਸੀਂ ਤਾਂ ਵੀਡੀਓ ਬਣਾਉਣ ਗਏ ਹੋ ਧਰਨੇ 'ਤੇ, ਯਾਰ ਤੁਸੀਂ ਤਾਂ ਪੰਜਾਬ ਬਾਰੇ ਉੱਦਾਂ ਤਾਂ ਬੋਲਣਾ ਨਹੀਂ ਚਾਹੁੰਦੇ, ਤੁਸੀਂ ਤਾਂ ਵਿਊ ਲੈਣ ਲਈ ਬੋਲਦੇ ਹੋ, ਫੇਮ ਲੈਣ ਲਈ। ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਕਿਹਾ ਮੈਂ ਘਰੇ ਬੈਠਾ ਕੈਮਰੇ 'ਤੇ ਬੋਲ ਦਿੰਦਾ, ਮੈਨੂੰ ਵਿਊ ਆ ਜਾਂਦੇ ਆ ਵਧੀਆ, ਆਪਾਂ ਧਰਨੇ 'ਤੇ ਜਾ ਕੇ ਬੋਲਦੇ ਹਾਂ, ਲੋਕ ਇਹ ਕੁਛ ਕਹਿੰਦੇ ਆ, ਮਤਲਬ ਗਲਤ ਗੱਲ ਆ, ਇੱਦਾਂ ਨਾ ਕਰਿਆ ਕਰੋ। ਮੈਂ 3-4 ਧਰਨਿਆਂ 'ਤੇ ਗਿਆ ਤੇ ਉਹਨਾਂ ਥੱਲੇ ਕਮੈਂਟ ਇੱਦਾਂ ਦੇ, ਯਾਰ ਮਤਲਬ ਆਪਣੇ ਲੋਕ ਹੀ ਨਹੀਂ ਹਟਦੇ, ਆਪਣੇ ਲੋਕ ਹੀ ਨਹੀਂ ਹਟਦੇ। ਉਹਨਾਂ ਨੂੰ ਕਹਿੰਦੇ ਆ ਵੀ ਤੂੰ ਫੇਮ ਲੈਣ ਨੂੰ ਬੋਲਦਾ, ਵੀ ਲੈਦਾ ਤੁਸੀਂ ਲੈਣੋ ਇਹੋ ਜਿਹਾ ਫੇਮ। ਸਹੀ ਗੱਲ ਆ, ਤੁਸੀਂ ਨਹੀਂ ਲੈਂਦੇ, ਬਹੁਤ ਔਖਾ ਇਹ ਫੇਮ, ਸਭ ਤੋਂ ਔਖਾ। ਮੈਂ ਕਹਿੰਦਾ ਵੀ ਤੁਸੀਂ ਗਾਲਾਂ ਵੀ ਖਾ ਲਓ ਕਿਸੇ ਤੋਂ ਨੋਰਮਲ ਕੋਈ ਚੀਜ਼ ਕਰਕੇ, ਲੱਕ ਮਾਰ ਲਓ ਕਿਤੇ ਕਿਤੇ, ਕੋਈ ਮਤਲਬ ਕੋਈ ਫੁੱਦੂ ਕੰਮ ਕਰਕੇ ਤੁਸੀਂ ਫੇਮਸ ਹੋ ਜਾਓ, ਉਹ ਫੇਮਸ ਔਖਾ। ਇਹ ਮਤਲਬ ਪੰਜਾਬ ਦੇ ਮੁੱਦੇ 'ਤੇ ਬੋਲ ਕੇ ਦੇਖੋ, ਥੱਲੇ ਕਮੈਂਟ ਇੱਕ ਵਾਰੀ ਪੜ੍ਹ ਕੇ ਦੇਖੋ, ਗੱਲ ਤੁਸੀਂ ਜਮ੍ਹਾਂ ਸੱਚੀ ਕਰਦੇ ਹੋਵੋਗੇ, ਲੋਕਾਂ ਨੇ ਹੋਰ ਹੀ ਪਾਸੇ ਲੈ ਜਾਣੀ ਗੱਲ, ਯਾਰ ਬਹੁਤ ਔਖਾ ਵਾ ਇਸ ਚੀਜ਼ 'ਤੇ ਬੋਲਣਾ। ਤੁਹਾਨੂੰ ਇੱਕ ਵਾਰੀ ਬਾਕੀ ਗੱਡੀ ਦੁਬਾਰਾ ਦਿਖਾਉਂਦਾ ਮੈਂ ਪ੍ਰੋਪਰ। ਹੁਣ ਕਈਆਂ ਨੇ ਕਹਿਣਾ ਵੀ ਤੁਸੀਂ ਫੜਿਆ ਕਿਉਂ ਨਹੀਂ, ਅਸੀਂ ਸਿਰਫ ਇੱਕ ਵਾਰੀ ਇੱਦਾਂ ਕੀਤਾ, ਉਹ ਪਿੱਛੋਂ ਹੁੰਦਾ ਸੀ ਫੁੱਲ ਸਪੀਡ 'ਤੇ, ਗੱਡੀ ਅੱਗੇ ਕਰਕੇ ਮੈਂ ਉਹਦੇ ਜਮ੍ਹਾਂ ਅੱਗੇ ਕਰਨ ਦੀ ਟਰਾਈ ਕੀਤੀ, ਉਹ ਭਰਾਵਾ ਜਮ੍ਹਾਂ ਵਿੱਚ ਮਾਰਨ ਨੂੰ ਭਰੇ। ਜਿਹੜੇ ਕਹਿੰਦੇ ਨੁਕਸਾਨ ਘੱਟ ਹੋਇਆ ਵੱਧ ਹੋਇਆ, ਗੱਲ ਨੁਕਸਾਨ ਦੀ ਨਹੀਂ ਹੁੰਦੀ। ਹੁਣ ਮੈਂ ਤੁਹਾਨੂੰ ਗੱਲ ਦੱਸਦਾ ਫੜੀ ਕੈਮਰਾ, ਗੱਲ ਕੀ ਹੁੰਦੀ ਆ, ਗੱਲ ਹੁੰਦੀ ਆ ਖੱਜਲ ਖੁਆਰੀ ਦੀ। ਜਿਹੜੇ ਆ ਮੇਰੇ ਸਾਲ ਦੇ ਮੈਨੂੰ ਤੀਜੇ ਦਿਨ ਖੱਜਲ ਕਰਦੇ ਆ, ਪਿਛਲੇ ਮਹੀਨੇ ਤਾਂ ਸ਼ੀਸ਼ਾ ਭੰਨ ਗਏ, ਉਦੋਂ ਪਹਿਲਾਂ ਬੁਰਨਟ ਭੰਨ ਗਏ, ਡਿੱਗੀ ਭੰਨ ਗਏ, ਹੁਣ ਇਹ ਖੱਜਲ ਖੁਆਰੀ ਕਰਦੇ ਆ। ਇਹਨਾਂ ਨੂੰ ਇੱਕੋ ਗੱਲ ਕਹਿਣੀ ਆ ਵੀ ਜੇ ਕੋਈ ਚਿੱਤ ਦੇ ਵਿੱਚ ਵਹਿਮ ਹੈ, ਜਿਹਨੇ ਆਪਦੀ ਕੁੜੀ ਦੇਣੀ ਆ, ਜਿਹਨੇ ਮੈਨੂੰ ਰੁਪਈਆ ਪਾਉਣਾ, ਮੂੰਹ 'ਤੇ ਆ ਕੇ ਮੇਰੇ ਨਾਲ ਗੱਲ ਕਰੋ, ਉੱਥੇ ਆ ਕੇ ਮੈਨੂੰ ਪਾ ਜਾਓ ਜਿਹੜਾ ਸ਼ਗਨ ਪਾਉਣਾ। ਆਹ ਤੀਜੇ ਦਿਨ ਮੈਨੂੰ ਖੱਜਲ ਕਿਉਂ ਕਰਦੇ ਹੋ ਤੁਸੀਂ? ਆਪਾਂ ਕਿਹੜਾ ਬਾਹਲੀ ਦੂਰ ਇਹਨੇ, ਮੋਹਾਲੀ ਹੁੰਦਾ ਮੋਰਚੇ ਦੇ ਭਰਾਵਾ, ਜਾਂ ਮੈਂ ਮੋਹਾਲੀ ਹੁੰਦਾ ਮੋਰਚੇ ਦੇ, ਜਾਂ ਜੀਰੇ ਹੁੰਦਾ, ਜੇ ਮੈਂ ਨਹੀਂ ਕਿਤੇ ਮਿਲਦਾ ਮੈਨੂੰ ਫੋਨ ਲਾ ਲਓ, ਫੋਨ ਲਾ ਕੇ ਅਤੇ ਹੁਣ ਜਿਹਨੇ ਆਉਣਾ ਹੋਇਆ, ਜਦੋਂ ਆਉਣਾ ਹੋਇਆ ਮੈਨੂੰ ਦੱਸ ਕੇ ਆਇਆ, ਅਤੇ ਜਦੋਂ ਮਰਜ਼ੀ ਅਤੇ ਜਿੱਥੇ ਮਰਜ਼ੀ ਆ ਜਾਇਓ, ਠੀਕ ਹੈ ਨਾ। ਬਸ ਮੈਨੂੰ ਖੱਜਲ ਨਾ ਕਰੋ ਅੱਜ ਤੀਜੇ ਦਿਨ, ਕੋਈ ਮੇਰੇ ਸਾਲੇ ਦੇ ਤੀਜੇ ਦਿਨ ਉੱਠ ਕੇ ਕਦੇ ਕੁਛ ਕਰਕੇ, ਕਦੇ ਕੁਛ ਕਰਕੇ, ਕਦੇ ਫੋਨ ਲਾ ਕੇ। ਚੱਲ ਯਾਰ ਹੈ ਭਰਿਆ ਬਾਜ਼ਾਰ, ਉਹਦੇ ਕਿੰਨੇ ਜਾਣੇ ਤੁਰੇ ਫਿਰਦੇ, ਚਲੋ ਆਪਣੀ ਗੱਡੀ ਕਿਸੇ 'ਚ ਵੱਜ ਜਾਂਦੀ ਆ, 100 ਚੀਜ਼ਾਂ ਹੋ ਜਾਂਦੀਆਂ, ਉਹ ਜਿੱਦਾਂ ਵੀ ਦੇਖਿਆ ਕਰੋ ਯਾਰ, ਜਾਣ ਕੇ ਤਪਾਉਂਦੇ ਆ ਸਾਲੇ, ਜਾਣ ਕੇ ਖੱਜਲ ਕਰਦੇ ਆ। ਬਾਕੀ ਇਹਨਾਂ ਦਾ ਤਾਂ ਯਾਰ ਜਿਹੜੀਆਂ ਲੀਰਾਂ ਹੁੰਦੀਆਂ ਨੇ ਇਹ ਭੈਣ ਚੋਦ, ਇਹਨਾਂ ਦਾ ਤਾਂ ਕੰਮ ਹੀ ਇਹ ਹੁੰਦਾ ਗਾ ਵੀ ਜਿਹੜਾ ਬੰਦਾ ਬੋਲਦਾ ਗਾ ਵੀ ਉਹਨੂੰ ਚੁੱਪ ਕਰਾਈਏ, ਉਹਨੂੰ ਖੱਜਲ ਕਰੀਏ। ਇਹਨਾਂ ਨੇ ਬਸ ਹੈਰਾਨ ਪਰੇਸ਼ਾਨ ਕਰਨਾ ਹੁੰਦਾ, ਹੋਰ ਇਹਨਾਂ ਦੇ ਪੱਲੇ ਕੀ ਹੁੰਦਾ, ਨਾ ਇਹਨਾਂ ਨੇ ਕੁਛ ਕਰਨਾ ਹੁੰਦਾ, ਨਾ ਕਤਰਨਾ ਹੁੰਦਾ, ਤੇ ਜਿਹੜਾ ਕੁਛ ਕਰਦਾ ਬਸ ਉਹਦੇ ਰਾਹਾਂ 'ਚ ਬਣਦੇ ਆ ਰੋੜੇ ਮੇਰੇ ਸਾਲ ਦੇ। ਸਹੀ ਗੱਲ ਆ ਬਰੋ। ਤੇ ਅੱਜ ਦਾ ਚੱਲ ਫਿਰ ਵੀ ਮੈਂ ਠੀਕ ਆ, ਕੱਲ੍ਹ ਮੇਰਾ ਇੰਨਾ ਬਲੱਡ ਵਧਿਆ ਹੋਇਆ ਸੀ ਨਾ, ਇੰਨਾ ਬਲੱਡ ਵਧਿਆ ਹੋਇਆ ਸੀ, ਤੁਹਾਨੂੰ ਮੈਂ ਕੀ ਦੱਸਾਂ। ਕੱਲ੍ਹ ਜੇ ਕਿਤੇ ਉਹ ਮੈਨੂੰ ਮਿਲ ਜਾਂਦਾ, ਉਹਦਾ ਕਹੋ ਨਾ ਕਹੋ ਹੋ ਜਾਣਾ ਸੀ। ਮੈਂ ਪਹਿਲਾਂ ਵੀ ਗੱਲ ਕਹੀ ਆ, ਮੈਂ ਲਿਹਾਜ਼ ਨਹੀਂ ਕਰਨਾ, ਚਾਹੇ ਕੋਈ ਵੱਡੀ ਉਮਰ ਦਾ, ਚਾਹੇ ਛੋਟੀ ਉਮਰ ਦਾ, ਚਾਹੇ ਉਹਦੀ ਉਮਰ 45 ਸਾਲ ਆ, ਚਾਹੇ 50 ਸਾਲ ਆ, ਜਿਹੜਾ ਮੈਂ ਫੜ ਲਿਆ ਐਂ ਮੈਨੂੰ ਖੱਜਲ ਕਰਦਾ। ਹੁਣ ਪਤਾ ਲੱਗ ਗਿਆ ਵੀ ਆਹ ਬੰਦਾ, ਮੈਂ ਇਹੋ ਜਿਹੀ ਉਹਦੀ ਸ਼ਤਰੌਲ ਕਰੂੰ ਨਾ ਸਾਰੀ ਉਮਰ, ਉਹ ਯਾਦ ਰੱਖੂ। ਸਹੀ ਗੱਲ ਆ ਯਾਰ, ਬਹੁਤ ਖਾਉਂ ਦਾ ਚੱਲ ਚੱਲੀ ਹੁਣ ਘਰੇ ਯਾਰ। ਬਾ ਮੈਂ ਆਪਾਂ ਤਾਂ ਹੀ ਅਰਦਾਸ ਕਰਦੇ ਆ ਵੀ ਚਲੋ ਸਾਰਾ ਕੁਝ ਸਹੀ ਰਵੇ, ਹਨਾ, ਚਲੋ ਪਰਮਾਤਮਾ ਅਰਦਾਸ ਵੀ ਕਰਦੇ। ਮੈਂ ਇਹਦੇ ਚੈਨਲ ਦੇ ਥਰੂ ਵਾਰਨਿੰਗ ਦੇਤੀ ਉਹਨਾਂ ਲੰਡਰਾਂ ਨੂੰ ਵੀ, ਹੁਣ ਮੈਂ ਮੇਰਾ ਬਾਰ ਬਾਰ ਜਦੋਂ ਗੱਲ ਕਰਦੇ ਆ ਨਾ, ਮੇਰਾ ਬਲੱਡ ਵੱਧਦਾ ਵੀ ਮੇਰੇ ਸਾਲੇ ਤੋਂ ਇਹੋ ਜਿਹੀ ਤੁਹਾਡੇ ਮੈਂ ਨਾ ਘਸੁੰਨ ਫਰਾਈ ਕਰੂੰ, ਜੇ ਮੈਨੂੰ ਹੁਣ ਪਤਾ ਲੱਗ ਗਿਆ ਜਾਂ ਮੈਨੂੰ ਮਿਲ ਗਏ। ਮੈਂ ਹੁਣ ਕਹਿੰਦਾ ਕਾਹਨੂੰ ਬੋਲਣਾ, ਕਾਹਨੂੰ ਬੋਲਣਾ, ਕਾਹਨੂੰ ਬੋਲਣਾ, ਪਰ ਆਪਾਂ ਚੁੱਪ ਰਹਿਣ ਵਾਲਿਆਂ ਚੋਂ, ਤੇ ਨਾ ਮੈਂ ਇੱਥੇ ਬਹਿ ਕੇ ਸੁਣਨ ਵਾਲਿਆਂ ਚੋਂ, ਨਾ ਮੈਂ ਇਹ ਕਹਿਣ ਵਾਲਿਆਂ ਚੋਂ ਵੀ ਚੱਲ ਉਹ ਬੰਦਾ ਮੈਨੂੰ ਬੋਲ ਕੇ ਚਲਿਆ ਗਿਆ, ਚੱਲ ਚੁੱਪ ਹੋ ਜਾਓ। ਮੈਂ ਚੁੱਪ ਚੁੱਪ ਰਹਿਣ ਵਾਲਾ ਨਹੀਂ ਹੈਗਾ, ਮੈਂ ਤਾਂ ਹੁਣ ਵੀ ਉਹ ਮੇਰੇ ਸਾਲੇ ਨੂੰ ਕਹਿਣਾ ਠੋਕ ਕੇ ਵੀ ਮੇਰਾ ਨੰਬਰ ਪਾਇਆ ਸੋਸ਼ਲ ਮੀਡੀਆ 'ਤੇ, ਨੰਬਰ ਕਰ ਲਾ, ਮੈਨੂੰ ਫੋਨ ਕਰ ਲਾ, ਫੋਨ ਕਰਕੇ ਮੈਨੂੰ ਦੱਸ ਕੇ ਆਈ ਕਿ ਬਾਈ ਅੱਜ ਮਿਲਣਾ ਤੈਨੂੰ, ਦੱਸ ਕੇ ਆ ਜੀ, ਫਿਰ ਲੱਗ ਜੂ ਪਤਾ ਵੀ ਕੀ ਭਾ ਪੈਂਦੀ ਆ। ਪਰ ਜਦੋਂ ਆਪਦੇ ਤੇ ਬੀਤਦੀ ਆ ਉਦੋਂ ਪਤਾ ਲੱਗਦਾ, ਤੁਸੀਂ ਸੋਚੋ ਤੁਹਾਡੀ ਵੀ ਗੱਡੀ ਭਾਂਜੇ ਬਿਨਾਂ ਗੱਲੋਂ, ਤੁਸੀਂ ਕੀ ਕਹੋਗੇ ਉਹਨੂੰ ਅੱਗਿਓਂ, ਪਿਆਰ ਤਾਂ ਕਰੋਗੇ ਨਹੀਂ, ਗਾਲਾਂ ਹੀ ਕੱਢੋਗੇ ਨਾ। ਉਹ ਨਾ ਜਾਣ ਦਾ ਪਛਾਣ ਆਏ ਨਹੀਂ ਪਤਾ ਸਾਲੇ ਹੈ ਕੌਣ ਆ ਇਹ। ਉਹੀ ਤਾਂ ਗੱਲ ਆ, ਕੋਈ ਜਾਣ ਪਛਾਣ ਵਾਲਾ ਹੋਵੇ ਬੰਦੇ ਨੂੰ ਪਤਾ ਲੱਗ ਗਿਆ ਵੀ ਚੱਲ ਆਹ ਸੀਨ ਆ ਆਪਣਾ, ਤਾਂ ਕਰਕੇ ਭੰਨ ਗਿਆ, ਚਲੋ ਆਪਾਂ ਕੋਈ ਨੁਕਸਾਨ ਕੀਤਾ ਸੀ ਤਾਂ ਆਪਣਾ ਨੁਕਸਾਨ ਕਰ ਗਿਆ। ਫੇਰ ਆਉਂਦੀ ਆ ਸਮਝ 'ਚ ਗੱਲ, ਐ ਥੋੜੀ ਹੁੰਦਾ ਵੀ ਤਾਂ ਮੂੰਹ ਚੱਕ ਕੇ ਕਿਸੇ ਦੀ ਗੱਡੀ 'ਚ ਮਾਰੋ ਕੋਈ ਚੀਜ਼ ਤੇ ਭੱਜੋ ਲੈ ਦੱਸ, ਜਾਂ ਤਾਂ ਫਿਰ ਖੜੋ ਵੀ ਬਾਅਦ 'ਚੋਂ, ਮਤਲਬ ਪੂਰਾ ਉੱਥੇ ਜਿਹੜਾ ਬਾਜ਼ਾਰ ਸੀ ਉਹ ਗਵਾਹ ਵਾਹੀ, ਬਹੁਤ ਗਾਲਾਂ ਕੱਢੀਆਂ ਉਹਨੂੰ, ਸਾਰੇ ਕਹਿ ਰਹੀ ਬਾਈ ਗਾਲਾਂ ਘੱਟ ਕੱਢੋ, ਪਰ ਕੀ ਕਰੀਏ ਯਾਰ, ਤੁਸੀਂ ਆਪ ਸੋਚੋ।
जवाक गेरिया जुड़ी चीज तो रोको ना सामने कर दी हौली हौली पिछे ना भन दी पिछे भी मसा हो कर स्वाद सबूत नहीं भरावा जो स्वाद लगता ना जेब चो भी हजार रुपया निकलता जिहड़ी चीज तो रोको ना इन्हे ओही करनी इहनू कहदे आ नहीं करना इन्हे ओही चीज करनी आ सब ने ए पटाके पहला तां इत्थे लाउणी आ आपां तोप इहदी थां दे उत्ते आ मैक दी थां ते चेपी चुपी बहर सीटो हूं शीशे बच दी बहर मारो लगता गया हां कि सोहना लग गया छोटा भाई कहना मेरे दिल का टुकड़ा है हक दे नाल लागे रखदा है अमन नू।